इस तरीके ना इंदे उत्ते लगनी जे ये थोड़ी जी होर बार होवे इन्नी कु फिर सही है इस तरीके ना लगना अर्जन अपने ते हुण टेस्टिंग कर लिए हाँ जी सत श्रीकाल जी सारिया नूं ते लो जी स्वागत है नवे ब्लॉग दे विच। इस तों पहलां तुसीं वेख्या मैं ट्रेटर लैके आया सीगा पैली चों तमियां मारन दिया सी ते डैडी सवेर दा लग गया सी ट्रेटर ते मैं ब्लॉग अपलोड करन दिया सीगा ते उधरों अपलोड करके फ्री हो गए ते थोड़ा थां रह गया सी वाह के ते ट्रेटर लै आपां वापस घरे ते मौके ते टाइम 8:30 दा है ते होर थले जिहड़े निक्के मोटे काम ने सारे नबेड़ के उस तों बाद चलदे आपणे सैटअप च आपां। ए फ्यू मोमेंट्स लेटर लो जी आप आ गए अपने सैटअप च ते आ पिछे कंप्यूटर वेख लो तुसीं लगभग 5 to 6 days हो गया लगातार ही कंप्यूटर चलन दिया रात भी नहीं बंद हुंदा ते मौके ते हुण सीन इदां है तुहानूं मैं विखा दिंदा ते रात मैं प्रिंटर चलाया सीगा ते रात मैं लगदा 3 घंटे लगे सी आ प्रिंट होण च ठीक है। इहनूं मैं थोड़ा हाई क्वालिटी च प्रिंट कीता सी फिर भी आ थल्लों खराब हो गई आ गुट जी क्योंकि इहदे बैड च फिर दिक्कत आउण लग पई है ते आ इदां प्रिंट कीता मैं ठीक है। ए फ्रंट ते लगना है ते आ वेखो इत्थे मेन 3 पार्ट सीगे प्रिंट करन वाले आ पार्ट प्रिंट करता है ते आ 2 पार्ट रह गए ने हुण आ जिहड़े ते इहनां नूं मैं जी कोड करदा वां ते प्रिंट करदा उस तों बाद फिर आपां फिटिंग कर दांगे जोंडियर च ते उस दे नाल ही वेने आपां आ ट्रैक्टर दी छतरी भी प्रिंट करदे आं उतली ठीक है। म्यूजिक सिस्टम बारे भी तुहानूं मैं दसदा ते छतरी भी प्रिंट करांगे। ए फ्यू मोमेंट्स लेटर ते लो वी जोंडियर ते कम चलन दिया ते निक्की जी गड़बड़ हो गई एक आ जिहड़ी आर्म आपां थले लाई सी अप डाउन वाली ये आर्म थोड़ी जी छोटी रह गई कि जिन्ना मैं आइडिया लाया सी ना उस हिसाब नाल थोड़ी जी छोटी है ये थोड़ी जी होर बाहर होवे इन्नी कु फिर सही है क्योंकि आ जदों उत्ते जांदा ना उदों इहदे नाल अड़ जांदा है ते हुण इहनूं दुबारे प्रिंट करन लगा मैं ठीक है। वेखो प्रिंटर चलाता मैं ते थोड़ी जी लम्मी कीती मैं 5 mm दा फर्क पाया प्रिंटर आपदा काम करन दिया उन्ना चिर होर कोई काम होना नहीं सीगा मैं चलो आर्म जी उहदी प्रिंट हुंदी है ते मैं इत्थे कर लेना एडिटिंग उन्ना चिर ते उस तों बाद फिर वेहने आ की बणदा शाम तक इह तैयार हुंदा है कि नहीं ते फिलहाल तुसीं मौके ते टाइम वेखो 5 बज गए ने शाम दे ठीक है ते ट्रैक्टर हजे उत्थे दा उत्थे उवें खड़ा है ते शूटिंग हजे स्टार्ट करनी है मैं स्टार्ट कीती नहीं गी सवेर दा की करने आ वां उह तुहानूं मैं दस दवां कि इहदे जिहड़े सारे पार्ट सीगे ठीक है अज ते तुसीं खिलरे वेखण दा ये सारे मैं सवेर दा प्रिंट करने आ एक बारी मैं पूरा फिट करके वेख लिया ठीक है भी सारी सैटिंग वगैरह कर ली है हुण इहनूं छेती असैम्बल करदे आपां ठीक है। असैम्बल करदे दी वीडियो शूट करनी है हजे इहदे विच जैक दा सिस्टम वेखणा भी आ जैक कित्थे लाउणा इहदे विच थां वी उन्ना कोई है ते ये काम हुण करना आपां ठीक है। असैम्बल च ते मैनूं लगदा ज्यादा टाइम नहीं लगना 5 मिंट ही लगने सारे क्योंकि काम सारा कीता होया नट नुट सारे खोले हुए ने सिर्फ कसने ने नट ठीक है। मैं कैमरा कढ़दा वां स्टैंड रखदा छेती छेती इहनूं करदा असैम्बल। ए फ्यू मोमेंट्स लेटर ते लो वी मित्रो अपने ट्रैक्टर ते काम इत्थों तक पहुंच गया जे कि आ जिहड़ा फ्रंट वाला इहदा मकैनिज़म है इह ते तैयार हो गया ठीक है अप डाउन होण वाला ते इहदे अगे आ बकेट लगनी है ठीक है। ये सिंपली बस 2 नट के सीचने आ ते आ बकेट अगे लग जूगी ते इत्थे मैं जैक दे कुछ पार्ट तैयार करन दिया सीगा वेखो ठीक है एक आ होण दिया एक आ प्रिंट कीता होया ये 2 पार्ट एक वारी प्रिंट हो जांदे ने उदों बाद फिर मैं वेहना वा इहदे ते किस तरीके नाल फिट करना है जैक अजे कोई आइडिया नहीं गा मैनूं ते बाकी चलो अगे वेहने आ की बणदा। छतरी आपां रात नूं प्रिंट करदे आ इसे ब्लॉग दे विच तुहानूं छतरी विखावांगा मैं प्रिंट करके कुछ भी हो जाए भावें ठीक है। वाइट फिलामेंट च आपां प्रिंट करनी है उस तों बाद जोंडियर दा ओरिजिनल स्प्रे प्रिंट लिया के ते आपां छतरी नूं पेंट कर दांगे ठीक है। वो मैं सारा जी कोड कीता होया
ਤੇ ਰਾਤ ਨੂੰ ਆਪਾਂ ਪ੍ਰਿੰਟ ਕਰਾਂਗੇ ਛਤਰੀ। ਫਿਲਹਾਲ ਇੱਕ ਵਾਰੀ ਮੈਂ ਇਹਦੇ ਤੇ ਕੰਮ ਕਰ ਲਾਂ। ਤੇ ਉਸ ਤੋਂ ਇਲਾਵਾ ਨਾ ਕਮੈਂਟ ਆਉਂਦੇ ਸੀਗੇ ਕੱਲ ਵਾਲੇ ਵਲੌਗ ਤੇ, ਤੇ ਉਹਦੇ ਤੋਂ ਰਿਲੇਟਡ ਕੰਮ ਸਟਾਰਟ ਕੀਤਾ ਹੋਇਆ ਗੋਪੀ ਨੇ। ਤੇ ਗੋਪੀ ਕਹਿੰਦਾ ਵੀ ਜੇ ਕਮੈਂਟ ਹੋਰ ਆਏ ਮੈਨੂੰ ਤੇ ਮੈਂ ਉੱਧਰ ਕੰਮ ਸਟਾਰਟ ਕਰਾਂਗਾ, ਨਹੀਂ ਤੇ ਕੋਠੀ ਤੇ ਮੈਂ ਬਣਾਉਣ ਹੀ ਦਿਆਂ ਫਿਰ। ਤੇ ਮੈਂ ਕਿਹਾ ਚੱਲ ਤੂੰ ਅੱਜ ਵਾਲੇ ਵਲੌਗ 'ਚ ਪੁੱਛ ਲੈ ਵੀ ਆਪਾਂ ਕੰਮ ਸਟਾਰਟ ਕਰੀਏ ਕਿ ਰਹਿਣ ਦੀਏ, ਤੈਨੂੰ ਕਮੈਂਟਾਂ 'ਚ ਪਤਾ ਲੱਗ ਜੂਗਾ, ਫਿਰ ਤੂੰ ਆਪਦੇ ਹਿਸਾਬ ਨਾਲ ਜਿਵੇਂ ਵੀ ਕਰਨਾ ਹੋਇਆ ਕਰ ਲਈ, ਠੀਕ ਹੈ। ਬਾਕੀ ਤੁਸੀਂ ਉਹਦਾ ਵਲੌਗ ਵੇਖ ਲਿਓ, ਮੈਂ ਲਿੰਕ ਪਾ ਦਾਂਗਾ ਡਿਸਕ੍ਰਿਪਸ਼ਨ 'ਚ, ਠੀਕ ਹੈ। ਤੁਸੀਂ ਉਹਦਾ ਵਲੌਗ ਚੈੱਕ ਕਰ ਲਿਓ ਅਤੇ ਫਿਲਹਾਲ ਇੱਕ ਵਾਰੀ ਇਹਦੇ 'ਤੇ ਕਰਦੇ ਕੰਮ, ਠੀਕ ਹੈ। ਚਲੋ ਆਹ ਤਾਂ ਕੰਮ ਹੁੰਦਾ ਹੀ ਰਹਿਣਾ। ਅਤੇ ਉਸ ਤੋਂ ਇਲਾਵਾ ਨਾ ਇੱਕ ਹੋਰ ਨਿੱਕਾ ਜਿਹਾ ਕੰਮ ਸੀਗਾ, ਉਹ ਵੀ ਆਪਾਂ ਕਰਨਾ ਸੀਗਾ ਟਾਈਮ ਕੱਢ ਕੇ। ਆਹ ਵੇਖੋ ਆਹ ਕਾਫੀ ਟਾਈਮ ਦੇ ਮੈਂ ਲਿਆ ਕੇ ਰੱਖੇ ਹੋਏ ਨੇ ਆਪਣੇ ਅਰਜਨ 'ਤੇ ਲਾਉਣ ਵਾਸਤੇ, ਪਰ ਹਜੇ ਤੱਕ ਫਿੱਟ ਨਹੀਂ ਸੀ ਕੀਤੇ, ਕਿਉਂਕਿ ਨਾ ਇੱਕ ਚੀਜ਼ ਇਹਦੇ ਵਾਸਤੇ ਮੰਗਾਈ ਸੀ ਮੈਂ ਅਤੇ ਉਹਦਾ ਵੇਟ ਕਰਨ ਰਿਹਾ ਸੀ। ਵੈਸੇ ਤੁਹਾਨੂੰ ਆਈ ਨੂੰ 3-4 ਦਿਨ ਹੋ ਗਿਆ, ਪਰ ਟਾਈਮ ਨਹੀਂ ਲੱਗਾ ਮੇਰਾ, ਅਤੇ ਹੁਣ ਮੇਰੀ ਸਲਾਹ ਬਣਦੀ ਪਈ ਆ ਵੀ ਇਹਨੂੰ ਅਰਜਨ 'ਤੇ ਫਿੱਟ ਕਰ ਦੇਣਾ, ਠੀਕ ਹੈ। ਡਬਲ ਸਾਈਡ ਟੇਪ ਆਪਾਂ ਮੰਗਾਈ ਸੀਗੀ ਆਪ ਹੀ, ਠੀਕ ਹੈ। ਅਤੇ ਇਹਦੇ ਵਿੱਚ ਮੈਂ ਟੇਪ ਲਾ ਦਾਂਗਾ ਡਬਲ ਸਾਈਡ ਅੰਦਰਲੀ ਸਾਈਡ, ਤਾਂ ਕਿ ਆਹ ਜਿਹੜੀ ਬੋਤਲ ਹੈ ਇਹ ਬਾਹਰ ਨੂੰ ਨਾ ਡਿੱਗੇ, ਠੀਕ ਹੈ। ਅਤੇ ਆਹ ਜਿਹੜਾ ਫਰੇਮ ਹੈ ਆਹ ਜਿਹੜਾ, ਇਹਨੂੰ ਜਿਪ ਲੋਕ ਨਾਲ ਆਪਾਂ ਟਰੈਕਟਰ 'ਚ ਫਿੱਟ ਕਰ ਦਾਂਗੇ ਪਰਮਾਨੈਂਟ। ਅਤੇ ਮੈਂ ਕਰਦਾ ਇਹਦਾ ਕੋਈ ਜੁਗਾੜ ਡਬਲ ਸਾਈਡ ਟੇਪ ਲਾ ਕੇ, ਅਤੇ ਟਰੈਕਟਰ 'ਚ ਜਾ ਕੇ ਫਿੱਟ ਕਰਕੇ ਵੇਹਨੇ ਆਪਾਂ ਵੀ ਕਿੱਦਾਂ ਦੀ ਫਿਟਿੰਗ ਹੁੰਦੀ ਆ। ਜੇ ਵਧੀਆ ਫਿਟਿੰਗ ਹੋਈ ਤਾਂ ਆਪਾਂ ਪਰਮਾਨੈਂਟ ਫਿੱਟ ਕਰ ਦਾਂਗੇ ਇਹਨੂੰ, ਠੀਕ ਹੈ। ਇਹ ਵੀ ਕੰਮ ਇੱਕ ਕਰਨਾ ਅੱਜ ਆਪਾਂ। ਅਤੇ ਲਓ ਵੀ ਇੱਥੇ ਜੁਗਾੜ ਲਾਉਣ ਦਏ ਸੀਗੇ, ਜ਼ਿਆਦਾ ਆਪਸ਼ਨ ਹੈ ਨਹੀਂ ਸੀਗੇ ਆਪਣੇ ਕੋਲ ਟੰਗਣ ਦੇ, ਇੱਕ ਲੋਤਾ ਆਪਸ਼ਨ ਆਈ ਸੀਗਾ ਕਿਉਂਕਿ ਇਹਦੇ 'ਚ ਜਾਲੀਆਂ ਬਣੀਆਂ ਹੋਈਆਂ। ਅਤੇ ਆਹ ਵੇਖੋ ਜਿਪ ਲੋਕ ਲਾ ਕੇ ਦੋਵਾਂ ਸਾਈਡ ਟੇਪ ਲਾ ਕੇ, ਅਤੇ ਮੈਂ ਫੁੱਲ ਮਜ਼ਬੂਤੀ ਨਾਲ ਇਹਨੂੰ ਇਹਦੇ 'ਚ ਫਿੱਟ ਕਰਤਾ। ਅਤੇ ਇਹਦੇ ਵਿੱਚ ਮੈਂ ਡਬਲ ਸਾਈਡ ਟੇਪ ਲਾ ਤੀ ਹੈ ਤਾਂ ਕਿ ਆਹ ਵਿੱਚ ਪਰਮਾਨੈਂਟ ਐਂ ਫਿਕਸ ਹੋ ਜੇ, ਕਿਉਂਕਿ ਕੱਢਣਾ ਤਾਂ ਆਪਾਂ ਹੁੰਦਾ ਨਹੀਂ, ਰੱਖਣਾ ਤਾਂ ਪਰਮਾਨੈਂਟ ਹੀ ਹੈ। ਕਿਉਂਕਿ ਡਬਲ ਸਾਈਡ ਟੇਪ ਲਾ ਤੀ ਥੱਲੇ ਵੀ ਅਤੇ ਇਹਦੇ ਵਿੱਚ ਵੀ ਆ, ਠੀਕ ਹੈ। ਇਹ ਸਾਰੀ ਟੇਪ ਪੱਟ ਕੇ ਅਤੇ ਬਸ ਇਹਨੂੰ ਐਂ ਫਿਕਸ ਕਰ ਦੇਣਾ ਵਿੱਚ, ਪੱਟ ਇਹਨੂੰ ਢੱਕਣ ਨੂੰ। ਪਾਣੀ ਬਣ ਜੂ ਪਾਣੀ ਬਣ ਜੂਗੇ, ਨਹੀਂ ਨਹੀਂ ਬੰਦ ਕਰ ਦੇ ਢੱਕਣ ਲਾ ਦੇ ਤੂੰ ਲੱਛਣ ਕਰਨਾ। ਆ ਪੱਟ ਟੇਪ ਡਬਲ ਸਾਈਡ ਟੇਪ ਪੱਟ ਇੱਥੋਂ, ਤੇ ਆ ਵੇਖੋ ਡਬਲ ਸਾਈਡ ਪੰਨੀ ਹੈ, ਇਹ ਆਪਾਂ ਲਾ ਦਿੰਦੇ ਹਾਂ, ਲੋੜ ਹੀ ਨਹੀਂ ਕਟਰ ਦੀ। ਇਹ ਨਾ ਟੇਪ ਜੈਲੀ ਵਰਗੀ ਹੈ, ਐਂ ਬਿਲਕੁਲ ਮਜ਼ਬੂਤ। ਸਾਈਡਾਂ ਵਾਲੀਆਂ ਵੀ ਲਾ ਹੀ ਦਿੰਦੇ ਹਾਂ, ਚੱਲ ਲਾ ਦੇ ਐਂ ਸਿੱਧਾ ਕਰਕੇ, ਫਾਇਰ ਉੱਤੇ ਰਹਿਣੀ ਚਾਹੀਦੀ। ਲਾ ਤੂੰ ਲਾ, ਫਿਰ ਮੈਨੂੰ ਗਾਲਾਂ ਕੱਢਣੀਆਂ ਆਉਣ ਲੱਗਦੀ ਹੁਣ ਲਾ ਤੇ ਆ ਫਿਰ ਫੋਨ ਫੜ ਫਿਰ ਐਵੇਂ ਮੈਂ ਕਾਲਾ ਕੱਢਣ ਦੀ ਹੋਊਗਾ ਤੇ ਹੋਊਗਾ ਤੈਨੂੰ ਫਾਇਰ ਐ, ਮੈਂ ਝੁਕੇਗਾ ਨਹੀਂ ਸਲਾ। ਫਾਇਰ ਇੱਥੇ ਲਿਖਿਆ ਹੋਊਗਾ, ਆ ਫਾਇਰ ਸਟੋਪ ਪੂਰਾ ਹੋਣਾ ਚਾਹੀਦਾ ਵਿੱਚ, ਕਰਤਾ ਨਾ ਕੰਮ ਹੋਈ ਫਾਇਰ ਸਟੋਪ ਭਰੇ ਦੇ ਦਿੱਲੀ ਦੇ ਥੱਲੇ। ਉਹ ਨਹੀਂ ਫਿਰ ਇੱਧਰੋਂ ਫਾਇਰ ਵੀ ਤਾਂ ਵਿਖਣਾ ਚਾਹੀਦਾ, ਕੋਈ ਨਹੀਂ ਸਟੋਪ ਰੁਕ ਜੂਗੀ ਫਾਇਰ, ਐਡੀ ਕੋਈ ਗੱਲ ਨਹੀਂ। ਤੂੰ ਇਹਨੂੰ ਵਾਈਡ ਐਂਗਲ 'ਚ ਕਰ ਲੈ ਕਿ ਉਹ ਤੰਗ ਹੁੰਦਾ। ਲਓ ਵੀ ਮਿੱਤਰੋ ਇਸ ਤਰੀਕੇ ਨਾਲ ਲੱਗਣਾ ਅਰਜਨ ਆਪਣੇ ਤੇ, ਹੁਣ ਟੈਸਟਿੰਗ ਕਰ ਲਈਏ। ਡਿੱਗ ਪਈ, ਪੁਸ਼ਪਾ ਜੁਕੇ ਗਿਆ ਨੀ ਸਾਲਾ, ਫਾਇਰ ਹੈ ਮੈਂ, ਫਾਇਰ ਹੈ ਮੈਂ। ਚੱਲ ਹੁਣ ਦੂਜੇ ਤੇ, ਚਲੋ ਹੁਣ ਦੂਜਾ ਲਾ ਦਈਏ ਛੇਤੀ ਛੇਤੀ। ਲਓ ਵੀ ਮਿੱਤਰੋ ਫਾਈਨਲੀ ਕੰਮ ਡਨ ਹੋ ਗਿਆ ਜੀ, ਹੁਣ ਫਿੱਟ ਕਰ ਦਿੰਦੇ ਆਪਾਂ ਇਹਨੂੰ। ਲਓ ਵੀ ਮਿੱਤਰੋ ਆਹ ਵੀ ਕੰਮ ਕਰਤਾ ਡਨ, ਦੋਵਾਂ ਪਾਸੇ ਲੱਗ ਗਿਆ, ਪਰਲੀ ਸਾਈਡ ਵੀ ਲਾਤਾ, ਠੀਕ ਹੈ। ਹੁਣ ਜੇ ਕੱਲ੍ਹ ਜਾਂ ਪਰਸੋਂ ਜਦੋਂ ਵੀ ਟਰੇਟਰ ਬਾਹਰ ਕੱਢਾਂ ਜਾਣਾ ਉਦੋਂ ਤੁਹਾਨੂੰ ਵਿਖਾ ਦਾਂਗਾ ਦੂਜਾ ਸਾਈਡ ਵੀ, ਉੱਧਰ ਪਰ ਹਨੇਰਾ ਹੈਗਾ ਨਾ ਥਾਂ ਹੈ, ਇਸ ਕਰਕੇ ਇੱਧਰੋਂ ਵੇਖ ਲਓ, ਠੀਕ ਹੈ। ਇਹ ਕੰਮ ਡਨ ਹੋ ਗਿਆ, ਉਮੀਦ ਹੈ ਵੀ ਨਹੀਂ ਡਿੱਗਦਾ। ਅਤੇ ਲਓ ਜੀ ਟਾਈਮ ਮੌਕੇ 'ਤੇ ਵੇਖੋ ਤੁਸੀਂ, 10 ਵੱਜਣ ਹੀ ਵਾਲੇ ਨੇ। ਅਤੇ ਜਿੱਦਾਂ ਕਿ ਮੈਂ ਤੁਹਾਨੂੰ ਆਖਿਆ ਸੀਗਾ ਕਿ ਅੱਜ ਆਪਾਂ ਛਤਰੀ ਪ੍ਰਿੰਟ ਕਰਕੇ ਹੀ ਰਵਾਂਗੇ ਕੁਛ ਵੀ ਹੋ ਜੇ, ਅਤੇ ਆਹ ਮੈਂ ਛਤਰੀ ਪ੍ਰਿੰਟ ਕਰਨੀ ਲਾਤੀ ਸੀ, ਲਗਭਗ ਅੱਧਾ ਘੰਟਾ ਹੋ ਗਿਆ, ਠੀਕ ਹੈ। ਵੈਸੇ ਪ੍ਰਿੰਟ ਤਾਂ ਮੈਂ ਕਾਫੀ ਟਾਈਮ ਪਹਿਲਾਂ ਦੀ ਲਾਤੀ ਸੀ, ਪਰ ਨਾ ਵਿੱਚ ਜੇ ਗੜਬੜ ਹੋ ਗਈ ਉਦੋਂ ਮੈਂ ਸ਼ੂਟ ਨਹੀਂ ਕੀਤਾ। ਆਹ ਇੰਨੀ ਛਤਰੀ ਪ੍ਰਿੰਟ ਹੋ ਕੇ ਖਰਾਬ ਹੋ ਗਈ, ਕਿਉਂਕਿ ਇਹਦਾ ਜਿਹੜਾ ਬੈੱਡ ਹੈ ਨਾ ਪ੍ਰਿੰਟਰ ਦਾ, ਉਹ ਬਹੁਤ ਖਰਾਬ ਕਰਨ ਦਿਆ,
ਤੇ ਛੇਤੀ ਤੋਂ ਛੇਤੀ ਆਪਾਂ ਨੂੰ ਇਹਦਾ ਹੱਲ ਕਰਨਾ ਪੈਣਾ, ਇਹਦਾ ਬੈੱਡ ਚੇਂਜ ਕਰਦੇ ਹਾਂ। ਤੇ ਆਹ ਲਗਭਗ 3 ਕੁ ਘੰਟੇ ਲੱਗਣੇ ਪ੍ਰਿੰਟ ਹੋਣ 'ਚ, ਤੇ ਇਹ ਪ੍ਰਿੰਟ ਹੋ ਜਾਂਦੀ ਹੈ, ਇਹਨੂੰ ਪ੍ਰਿੰਟ ਕਰਕੇ ਉਸ ਤੋਂ ਬਾਅਦ ਹੀ ਵਲੋਗ ਐਂਡ ਕਰਨਾ ਆਪਾਂ, ਠੀਕ ਹੈ। ਤੇ ਦੂਜੇ ਪਾਸੇ ਆਹ ਜੌਂਡੀਅਰ ਹੈ, ਠੀਕ ਹੈ, ਪੂਰੇ ਜੌਂਡੀਅਰ ਦੇ ਵਿੱਚ ਇੱਥੇ ਮੈਂ ਪਹਿਲੀ ਵਾਰੀ ਹੁਣ MC ਲਾਈ ਹੈ, ਠੀਕ ਹੈ, ਕਿਉਂਕਿ ਹੋਰ ਕੋਈ ਹੱਲ ਹੈ ਨਹੀਂ ਸੀ ਇੱਥੇ। ਇਹਨੂੰ ਫੁੱਲ ਮਜ਼ਬੂਤ ਕਰਨਾ ਆਪਾਂ, ਕਿਉਂਕਿ ਆਹ ਜੈਕ ਦੇ ਉੱਤੇ ਬਹੁਤ ਜ਼ਿਆਦਾ ਲੋਡ ਆਉਣਾ, ਅਗਲੇ ਹਿੱਸੇ ਦਾ ਪੂਰਾ ਲੋਡ ਆ ਜੈਕ ਉੱਤੇ ਆਉਣਾ, ਠੀਕ ਹੈ। ਜੇ ਕੱਲ੍ਹ ਨੂੰ ਆਪਾਂ ਨੂੰ ਵੇਟ ਵੀ ਟੰਗਣਾ ਪਿਆ, ਉਹ ਵੀ ਆਪਾਂ ਇਹਦੇ ਉੱਤੇ ਟੰਗਣਾ। ਇਸ ਕਰਕੇ ਮੈਨੂੰ ਇਹ ਸੀਗਾ ਵੀ ਆਹ ਚੀਜ਼ ਜਿੰਨੀ ਮਜ਼ਬੂਤ ਹੋ ਸਕੇ ਉਨੀ ਵਧੀਆ, ਇਸ ਕਰਕੇ ਇੱਥੇ ਮੈਂ MC ਲਾਤੀ ਹੈ। MC ਹੁਣ ਸੁੱਕਣ ਦਈ ਹੈ, ਵਾਇਰਿੰਗ ਥੋੜ੍ਹੀ ਜਿਹੀ ਪੇਚੀਦਾ ਹੈ, ਕਿਉਂਕਿ ਨਾ ਇਹਨਾਂ ਦੋਵਾਂ ਜੈਕਾਂ ਦੀ ਸੇਮ ਇੱਕੋ ਵਾਇਰਿੰਗ ਰੱਖਣੀ ਹੈ ਆਪਾਂ, ਇੱਕੋ ਰਿਮੋਟ 'ਤੇ ਦੋਵੇਂ ਜੈਕ ਵਰਕ ਕਰਨਗੇ। ਉਹ ਕਿੱਦਾਂ ਕਰਨਗੇ ਉਹ ਆਪਾਂ ਕੱਲ੍ਹ ਵਾਲੇ ਬਲੌਗ 'ਚ ਤੁਹਾਨੂੰ ਦੱਸਾਂਗੇ। ਇੱਥੇ ਮੈਂ ਸੋਚਿਆ ਵਾਸਤੇ ਥਾਂ ਬਣਾ ਲਈ ਹੈ, ਆਹ ਆਨ ਆਫ ਵਾਲੀ ਸੋਚ ਹੈ, ਉਰਲੀ ਸਾਈਡ ਕੋਰ ਸੋਚ ਲੱਗੂਗੀ, ਠੀਕ ਹੈ, ਉਹਦੀ ਵਾਇਰਿੰਗ ਕਰਨੀ, ਉਹਦੇ ਥੋੜ੍ਹਾ ਟਾਈਮ ਲੱਗੂਗਾ, ਅੱਜ ਰਾਤ ਵਾਇਰਿੰਗ ਨਹੀਂ ਹੁੰਦੀ। ਮੈਂ ਵੇਨਾ MCL ਸੁੱਕ ਜੇ ਇਹਦੀ ਸਾਰੀ ਸੈਟਿੰਗ ਕਰ ਲੈਣਾ ਮੈਂ, ਅਤੇ ਕੱਲ੍ਹ ਫਿਰ ਆਹ ਲਾਵਾਂਗੇ ਆਪਾਂ, ਠੀਕ ਹੈ। ਮੌਕੇ 'ਤੇ ਹੁਣ ਇੱਕ ਵਾਰੀ ਛਤਰੀ ਪ੍ਰਿੰਟ ਹੋ ਜਾਂਦੀ ਹੈ, ਅਤੇ ਪ੍ਰਿੰਟ ਕਰਕੇ ਮਿਲਦਾ ਮੈਂ ਤੁਹਾਨੂੰ। 2000 years later. ਤੇ ਲਓ ਵੀ ਮਿੱਤਰੋ, ਇੱਥੇ ਟਾਈਮ ਵੇਖ ਪੂਰੇ 12 ਵੱਜ ਚੁੱਕੇ ਨੇ, ਅਤੇ ਹੁਣ ਜਾ ਕੇ ਆਪਣੀ ਛਤਰੀ ਪ੍ਰਿੰਟ ਹੋ ਚੁੱਕੀ ਹੈ, ਅਤੇ ਇਹਨੂੰ ਨਾਲ ਦੀ ਨਾਲ ਪੱਟ ਲਈਏ, ਕਿਉਂਕਿ ਹੁਣ ਤਾਂ ਬੈੱਡ ਗਰਮ ਹੈ, ਠੀਕ ਹੈ, ਬਾਅਦ ਜੋ ਠੰਡਾ ਹੋ ਜਾਵੇ ਪਟੀਨਾ ਨਹੀਂ। ਫਿਨਿਸ਼ਿੰਗ ਹੈ, ਓਕੇ ਦੀ ਰਿਪੋਰਟ ਹੈ ਜਮਾਂ, ਠੀਕ ਹੈ। ਅਤੇ ਇਸ ਤਰੀਕੇ ਨਾਲ ਇਹਦੇ ਉੱਤੇ ਲੱਗਣੀ ਜੇ, ਠੀਕ ਹੈ, ਇੰਨੀ ਉੱਚੀ ਰਹੂਗੀ, ਅਤੇ ਵੇਖਣ 'ਚ ਸੋਹਣੀ ਲੱਗਣ ਦੀ ਹੈ। ਵੀਡੀਓ 'ਚ ਭਾਵੇਂ ਤੁਹਾਨੂੰ ਨਹੀਂ ਲੱਗਦੀ ਪਈ, ਪਰ ਮੈਨੂੰ ਇੱਦਾਂ ਵੇਖਣ 'ਚ ਸੋਹਣੀ ਲੱਗਣ ਦੀ ਹੈ। ਬਾਕੀ ਹਜੇ ਪਿੱਛੇ ਸਿਸਟਮ ਤਿਆਰ ਹੋਊਗਾ ਸਾਰਾ, ਉਦੋਂ ਫਿਰ ਸੋਹਣੀ ਲੱਗੂਗੀ, ਠੀਕ ਹੈ। ਅਤੇ ਮੌਕੇ 'ਤੇ ਛਤਰੀ ਆਪਣੀ ਡਨ ਹੋ ਚੁੱਕੀ ਹੈ, ਬਾਕੀ ਸਾਰਾ ਵਲੋਗ ਆਪਣਾ ਐਡਿਟ ਹੋ ਚੁੱਕਿਆ, ਬਸ ਆਹ ਲਾਸਟ ਕਲਿੱਪ ਰਹਿ ਗਈ ਹੈ ਜਿਹੜੀ ਹੁਣ ਮੈਂ ਸ਼ੂਟ ਕਰਨੇ ਆ, ਅਤੇ ਇਹਨੂੰ ਮੈਂ ਇਹਦੇ ਸੇਵ ਕਰਾਂਗਾ, ਅਤੇ ਸਵੇਰੇ ਹੀ ਫਿਰ ਮੈਂ ਐਡਿਟ ਕਰਕੇ ਪੂਰਾ ਸਵੇਰੇ ਸੇਵ ਕਰਕੇ ਸਵੇਰੇ ਅਪਲੋਡ ਕਰਾਂਗਾ, ਠੀਕ ਹੈ। ਹੁਣ ਟਾਈਮ ਕਾਫੀ ਹੋ ਗਿਆ, 12 ਵੱਜ ਗਿਆ, ਹੁਣ ਸੋਈਏ ਟਾਈਮ ਨਾਲ। ਟਾਈਮ ਤਾਂ ਨਹੀਂ ਗਾ ਵੈਸੇ, ਤਾਂ ਲੇਟ ਹੀ ਆ, ਪਰ ਸੌਂ ਜਾਈਏ ਤਾਂ ਕਿ ਸਵੇਰੇ ਟਾਈਮ ਨਾਲ ਉੱਠ ਸਕੀਏ, ਠੀਕ ਹੈ। ਅਤੇ ਕੰਪਿਊਟਰ ਮੈਂ ਬਸ ਇੱਦਾਂ ਹੀ ਬੰਦ ਕਰ ਦੇਣਾ। ਅਤੇ ਵਲੋਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ, ਅਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਸਵੇਰੇ ਨਵੇਂ ਵਲੋਗ 'ਚ।